गुड इवनिंग स्टूडेंट। भाई अल्टरनेटिंग करंट ਨੂੰ ਹੀ ਆਪਾਂ ਕੰਟੀਨਿਊ ਕਰ ਰਹੇ ਹਾਂ। ਇਸ ਤੋਂ ਪ੍ਰੀਵੀਅਸ ਲੈਕਚਰ ਦੇ ਵਿੱਚ ਆਪਾਂ ਸਟੱਡੀ ਕੀਤਾ ਸੀਗਾ ਅਲਟਰਨੇਟਿੰਗ ਕਰੰਟ ਅਕਰੋਸ ਆਰਐਲਸੀ। ਥੋੜਾ ਜਿਹਾ ਦੱਸ ਦਿੱਤਾ ਜਾਵੇ ਕਿ ਅਲਟਰਨੇਟਿੰਗ ਕਰੰਟ ਅਕਰੋਸ ਪਹਿਲਾਂ ਆਪਾਂ ਪਿਓਰ ਕੈਪੈਸਿਟਰ ਪੜਿਆ, ਪਿਓਰ ਇੰਡਕਟਰ ਪੜਿਆ, ਫਿਰ ਆਪਣੇ ਪਿਓਰ ਰਜਿਸਟਰ ਪੜਿਆ, ਫਿਰ ਆਰਐਲ ਪੜਿਆ, ਆਰਸੀ ਪੜਿਆ, ਫਿਰ ਅਲਟਰਨੇਟਿੰਗ ਕਰੰਟ ਅਕਰੋਸ ਆਰਐਲਸੀ ਪੜਿਆ। ਇਹ ਸਾਰੇ ਪੜ੍ਹੇ। ਹੁਣ ਆਪਾਂ ਪਾਵਰ ਪੜਾਂਗੇ ਕਿ ਪਾਵਰ ਕਿੰਨੀ ਜਨਰੇਟ ਹੁੰਦੀ ਹੈ ਪਿਓਰ ਇੰਡਕਟਰ ਦੇ ਕੇਸ ਦੇ ਵਿੱਚ, ਪਾਵਰ ਕਿੰਨੀ ਜਨਰੇਟ ਹੁੰਦੀ ਹੈ ਪਿਓਰ ਰਜਿਸਟਰ ਦੇ ਕੇਸ ਦੇ ਵਿੱਚ, ਪਾਵਰ ਕਿੰਨੀ ਜਨਰੇਟ ਹੁੰਦੀ ਹੈ ਪਿਓਰ ਕੈਪੈਸਿਟਰ ਵਾਲੇ ਕੇਸ ਦੇ ਵਿੱਚ। ਸਭ ਤੋਂ ਪਹਿਲਾਂ ਅੱਜ ਦਾ ਆਰਟੀਕਲ ਹੈ ਐਵਰੇਜ ਪਾਵਰ ਕੱਢਣੀ ਹੈ ਅਕਰੋਸ ਪਿਓਰ ਇੰਡਕਟਰ। ਪਹਿਲਾਂ ਅਲਟਰਨੇਟਿੰਗ ਕਰੰਟ ਬਾਰੇ ਸਟੱਡੀ ਕੀਤਾ ਸੀਗਾ, ਹੁਣ ਆਪਾਂ ਪਾਵਰ ਬਾਰੇ ਸਟੱਡੀ ਕਰਾਂਗੇ। ਰਾਈਟ, ਪਾਵਰ ਦਾ ਫਾਰਮੂਲਾ ਹੁੰਦਾ ਵਰਕ ਅਪੋਨ ਟਾਈਮ। ਤਾਂ ਸਭ ਤੋਂ ਪਹਿਲਾਂ ਮੈਨੂੰ ਵਰਕ ਕਰਨਾ ਪੈਣਾ। ਫॉर ਡੀਸੀ ਕਰੰਟ ਲਈ ਕਹਿੰਦੇ ਫॉर ਡੀਸੀ ਲਈ ਕਰੰਟ ਐਂਡ ਵੋਲਟੇਜ ਰਿਮੇਨ ਕੌਂਸਟੈਂਟ, ਕਿਉਂਕਿ ਡੀਸੀ ਲਈ ਕਹਿੰਦੇ ਕਰੰਟ ਐਂਡ ਵੋਲਟੇਜ ਰਿਮੇਨ ਕੌਂਸਟੈਂਟ ਰਹਿੰਦਾ। ਸੋ ਜੇ ਮੈਂ ਪ੍ਰੋਡਕਟ ਪਾਵਰ ਕੱਢਣੀ ਹੈ ਤਾਂ ਸਿੰਪਲ ਮੈਂ ਕਰੰਟ ਤੇ ਵੋਲਟੇਜ ਦੀ ਪ੍ਰੋਡਕਟ ਕਰ ਦਾਂਗਾ ਤਾਂ ਮੈਨੂੰ ਪਾਵਰ ਮਿਲ ਜਾਂਦੀ ਹੈ। ਬਟ ਇਨ ਦਾ ਕੇਸ ਆਫ ਏਸੀ ਕਰੰਟ, ਜੇ ਕਿਸੇ ਦੇ ਵਿੱਚ ਏਸੀ ਕਰੰਟ ਪਾਸ ਕਰ ਰਿਹਾ ਹੈ ਤੇ ਕਰੰਟ ਐਂਡ ਵੋਲਟੇਜ ਜਿਹੜਾ ਹੈ ਵੈਰੀ ਕਰਦਾ ਟਾਈਮ ਦੇ ਹਿਸਾਬ ਨਾਲ। ਇਸ ਕਰਕੇ ਜੇ ਮੈਨੂੰ ਪਾਵਰ ਕੱਢਣੀ ਹੈ ਤਾਂ ਉੱਥੇ ਇੰਸਟੈਂਟੇਨੀਅਸ ਪਾਵਰ ਨਿਕਲਦੀ ਹੁੰਦੀ ਹੈ। ਤੇ ਇੰਸਟੈਂਟੇਨੀਅਸ ਪਾਵਰ ਕਿਹਦੇ ਕੋਲ V × I ਹੋ ਗਿਆ। ਤੇ V ਦੀ ਜਗ੍ਹਾ ਪਰ ਇੱਕ ਯੂਜ਼ ਕਰਦੇ E ਤੇ I ਦੀ ਜਗ੍ਹਾ ਪਰ ਇੱਕ ਯੂਜ਼ ਕਰ ਰਹੇ ਹਾਂ I। ਰਾਈਟ, ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਅੱਜ ਦਾ ਟੌਪਿਕ ਹੈ ਪਾਵਰ ਅਕਰੋਸ ਪਿਓਰ ਇੰਡਕਟਰ। ਫॉर ਡੀਸੀ ਕਰੰਟ ਲਈ ਆਪਾਂ ਜੇ ਉੱਥੇ ਡੀਸੀ ਕਰੰਟ ਫਲੋ ਕਰ ਰਿਹਾ ਕਿਸੇ ਇੰਡਕਟਰ ਦੇ ਵਿੱਚ ਤੇ ਆਪਾਂ ਉੱਥੇ ਪਾਵਰ ਕੱਢਣੀ ਹੈ ਤਾਂ ਕਰੰਟ ਐਂਡ ਵੋਲਟੇਜ ਰਿਮੇਨ ਕੌਂਸਟੈਂਟ ਰਹਿੰਦਾ। ਸੋ ਪਾਵਰ ਸਿੰਪਲ ਆਪਾਂ ਕੱਢ ਸਕਦੇ ਹਾਂ ਮਲਟੀਪਲਾਈ ਕਰਕੇ। ਬਟ ਇਨ ਦਾ ਕੇਸ ਆਫ AC ਕਿ ਇੰਡਕਟਰ ਦੇ ਵਿੱਚ AC ਕਰੰਟ ਫਲੋ ਕਰ ਰਿਹਾ ਤਾਂ ਕਰੰਟ ਐਂਡ ਵੋਲਟੇਜ ਜੇ ਆਪਣੇ ਕੋਲ ਕੱਢਣੇ ਹੈ ਪਾਵਰ ਕੱਢਣੀ ਹੈ ਤਾਂ ਕਰੰਟ ਐਂਡ ਵੋਲਟੇਜ ਵੈਰੀ ਕਰਦੀ। ਇਸ ਲਈ ਸਭ ਤੋਂ ਪਹਿਲਾਂ ਮੈਨੂੰ ਇੰਸਟੈਂਟੇਨੀਅਸ ਪਾਵਰ ਕਰਨੀ ਪੈਣੀ ਹੈ। ਇੰਸਟੈਂਟੇਨੀਅਸ ਪਾਵਰ ਕਿਹਦੀ ਹੁੰਦੀ ਹੈ E × I। ਤੇ ਇਨ ਦਾ ਕੇਸ ਆਫ L ਤੁਹਾਨੂੰ ਪਤਾ ਹੈ ਕਿ ਰਾਜੇ E ਤਾਂ E0 sin ω t ਹੁੰਦਾ, ਪਰ ਕਰੰਟ ਜਿਹੜਾ ਹੈ ਇਸ ਕੇਸ ਦੇ ਵਿੱਚ 90 ਡਿਗਰੀ ਪਿੱਛੇ ਚੱਲਦਾ। ਇਹ ਆਪਾਂ ਨੇ ਪੜਿਆ ਹੋਇਆ। ਤਾਂ I ਕਿਹਦੇ ਕੋਲ I0 sin ω t - 90। ਇਹ ਫਿਰ E ਤੇ I ਦੀ ਵੈਲਿਊ ਉੱਪਰ ਕੀ ਕਰਤੀ ਆਪਾਂ ਨੇ ਪੁੱਟ ਕਰਤੀ ਰਾਜੇ। ਜਦੋਂ ਉੱਪਰ ਪੁੱਟ ਕਰਤੀ ਫਿਰ ਰੀਅਰੇਂਜਿੰਗ E0 ਹੋ ਗਿਆ I0 sin ω t sin 90 - ω t। sin 90 sin ω t - 90 ਸੀਗਾ, ਮੈਂ 90 - ω t ਕਰ ਲਿਆ, ਮਾਈਨਸ ਬਾਹਰ ਕਰ ਲਿਆ। ਕਿਉਂ ਕੀਤਾ? ਕਿਉਂਕਿ sin 90 - θ ਕਿਹਦੇ ਹੁੰਦਾ ਹੈ ਕੋਸ ਥੀਟਾ। ਠੀਕ ਹੈ ਜੀ, ਆ ਕੋਸ ਥੀਟਾ ਹੋ ਗਿਆ। ਓਕੇ, ਫਿਰ 2 ਨਾਲ ਮਲਟੀਪਲਾਈ 2 ਨਾਲ ਡਿਵਾਈਡ, ਜਿੰਨਾ ਮੈਂ ਸਿੰਪਲੀਫਾਈ ਕਰ ਸਕਦਾ ਤੇ ਇਹ ਬਣ ਗਿਆ sin 2ω t/2। ਇਹ ਇੰਸਟੈਂਟੇਨੀਅਸ ਪਾਵਰ ਜਨਰੇਟ ਹੋਈ ਕਿਸੇ ਟਾਈਮ t ਤੇ। ਮੈਨੂੰ ਆਪਣੇ ਕੋਲ ਪਾਵਰ ਕੌਂਸਟੈਂਟ ਹੈ ਫॉर ਟਾਈਮ dt, ਮੈਨੂੰ ਵਰਕ ਡਨ ਕਰਨਾ ਹੈ। ਵਰਕ ਨੇ ਕਿਤੇ ਕੋਲ ਫੋਰਸ ਇਨਟੂ ਡਿਸਪਲੇਸਮੈਂਟ, ਉਰੇ ਫੋਰਸ ਦਾ ਕੰਮ ਕੱਢ ਰਿਹਾ ਆਪਣੇ ਕੋਲ ਪਾਵਰ ਤੇ ਡਿਸਪਲੇਸਮੈਂਟ dt ਤੇ p ਇੰਸਟੈਂਟੇਨੀਅਸ ਮੈਂ ਕੱਢਿਆ ਹੋਇਆ ਇੰਨਾ। ਤੇ ਟੋਟਲ ਵਰਕ ਡਨ ਕਰਨਾ ਕਿੰਨਾ ਲੱਗਾ ਫॉर ਟਾਈਮ t ਦੇ ਵਿੱਚ, ਤਾਂ ਮੈਨੂੰ ਇੰਟੀਗ੍ਰੇਸ਼ਨ ਕਰਨੀ ਪੈਣੀ ਹੈ। ਇੰਟੀਗ੍ਰੇਸ਼ਨ ਵਿਦ ਰਿਸਪੈਕਟ ਟੂ ਜਿਹਦੇ ਕਰਦੇ ਹਾਂ ਤੁਸੀਂ ਆ ਸਾਰੇ ਆਰਟੀਕਲਸ ਦੇ ਵਿੱਚ ਇੰਟੀਗ੍ਰੇਸ਼ਨ ਸਿੰਪਲ ਹੈ। ਰਾਈਟ, E0 I0/2 ਬਾਹਰ ਕੱਢ ਲਿਆ। ਸਾਈਨ ਦਾ ਇੰਟੀਗ੍ਰੇਸ਼ਨ ਕੀ ਹੁੰਦਾ ਮਾਈਨਸ ਕੋਸ 2ω t ਅਪੋਨ ਕਿੰਨਾ ਆ ਗਿਆ 2ω। ਰਾਈਟ, ਫਿਰ ਉਹੀ ਗੱਲ ਓਮੇਗਾ ਦੀ ਵੈਲਿਊ ਆਪਾਂ ਕੀ ਪੁੱਟ ਕਰ ਦਿੰਦੇ ਹਾਂ ਰਾਜੇ 2π/t ਅਪਰ ਲਿਮਟ ਮਾਈਨਸ ਲੋਅਰ ਲਿਮਟ। ਇਹ ਕੰਟੀਨਿਊਸਲੀ 4-5 ਆਰਟੀਕਲ ਤੋਂ ਚੱਲ ਰਿਹਾ ਹੈ। ਆਈ ਹੋਪ ਕਿ ਸਾਰਿਆਂ ਨੂੰ ਸਮਝ ਆ ਗਿਆ ਹੋਣਾ ਕਿ ਕਿਵੇਂ ਪੁੱਟ ਕਰਦੇ ਹਾਂ। ਕੋਸ 4π ਦੀ ਵੈਲਿਊ 1, ਕੋਸ 0 ਦੀ ਵੈਲਿਊ 1, ਤਾਂ ਵਰਕ ਜਿਹੜਾ ਹੈ ਉਹਦੇ ਕਿੰਨਾ ਆ ਗਿਆ 0 ਆ ਗਿਆ। ਤੇ ਵਰਕ 0 ਆ ਗਿਆ ਤੇ ਐਵਰੇਜ ਪਾਵਰ ਓਵਰ ਕੰਪਲੀਟ ਸਾਈਕਲ ਕੱਢਣੀ ਹੈ ਤਾਂ ਪਾਵਰ ਕਿਤੇ ਹੁੰਦਾ ਵਰਕ ਅਪੋਨ ਟਾਈਮ ਤੇ ਪਾਵਰ ਕਿੰਨਾ ਆ ਗਿਆ 0 ਆ ਗਈ। ਇਹਦਾ ਮਤਲਬ ਜਦੋਂ ਅਲਟਰਨੇਟਿੰਗ ਕਰੰਟ ਪਾਸ ਕਰਾਵਾਂਗੇ ਇੰਡਕਟਰ ਦੇ ਵਿੱਚ ਤਾਂ ਐਵਰੇਜ ਪਾਵਰ ਜਿਹੜੀ ਹੈ ਉਹ ਕਿੰਨੀ ਹੋਏਗੀ ਆਪਣੇ ਕੋਲ 0 ਹੋਏਗੀ। ਰਾਜੇ ਓਕੇ, ਕਲੀਅਰ ਹੋਇਆ ਰਾਜੇ। ਸਿਮਿਲਰਲੀ ਇसी तरह मैं स्टडी कराऊंगा ਉਹਨੂੰ ਕਿ ਨੈਕਸਟ ਜੇ ਪਾਵਰ ਕੱਢਣੀ ਹੋਵੇ ਅਕਰੋਸ ਪਿਓਰ ਕੈਪੈਸਿਟਰ। ਸਿਮਿਲਰਲੀ ਉਹੀ ਸੇਮ ਆਪਾਂ ਲਿਖਾਂਗੇ ਫॉर ਡੀਸੀ ਵਾਸਤੇ ਜੇ ਆਪਾਂ ਨੇ ਕੱਢਣਾ ਹੈ ਤਾਂ ਆਪਣੇ ਕੋਲ ਪ੍ਰੋਡਕਟ ਕਰਦਾ ਹੈ ਕਰੰਟ ਐਂਡ ਵੋਲਟੇਜ ਦਾ। ਬਟ ਇਨ ਦਾ ਕੇਸ ਆਫ ਏਸੀ ਤੁਹਾਨੂੰ ਪਤਾ ਹੈ ਕਰੰਟ ਜਿਹੜਾ ਮੂਵ ਕਰਦਾ ਹੈ ਵੈਰੀ ਕਰਦਾ ਹੈ ਕਰੰਟ ਐਂਡ ਵੋਲਟੇਜ। ਉੱਥੇ ਪਹਿਲਾਂ ਇੰਸਟੈਂਟੇਨੀਅਸ ਪਾਵਰ ਕੱਢਣੀ ਪੈਣੀ। ਇੰਸਟੈਂਟੇਨੀਅਸ ਪਾਵਰ ਕਿਹਦੇ ਕੋਲ ਹੁੰਦੀ E × I। ਰਾਜੇ ਸਾਰਿਆਂ 'ਚ ਇੰਸਟੈਂਟੇਨੀਅਸ ਪਾਵਰ ਹੀ ਪਹਿਲਾਂ ਕੱਢਾਂਗੇ। ਸਾਰਿਆਂ ਦਾ ਪੈਟਰਨ ਉਹੀ ਹੈ, ਬਸ ਚੇਂਜ ਹੋਊਗਾ ਤਾਂ ਉਰੇ ਜੇ ਫੋਰਸ C ਹੈ ਤਾਂ ਤੁਹਾਨੂੰ ਪਤਾ E ਤੇ E0 sin ω t ਲੈਣਾ, ਬਟ ਜਿਹੜਾ I ਹੈ ਉਹ 90 ਡਿਗਰੀ ਪਲੱਸ ਦੇ ਵਿੱਚ ਚੱਲਦਾ। ਬਸ ਇਹੀ ਚੇਂਜ ਹੈ। ਤਾਂ ω t + 90 sin 90 + θ ਕਿੰਨਾ ਹੁੰਦਾ ਕੋਸ ਥੀਟਾ। ਫਿਰ ਉਹੀ ਪ੍ਰੋਸੈਸ, ਇਹ ਦੋਨੋਂ ਵੈਲਿਊ ਉੱਪਰ ਕੀ ਕਰਤੀ ਪੁੱਟ, ਤਾਂ ਫਿਰ 2 ਨਾਲ ਮਲਟੀਪਲਾਈ 2 ਨਾਲ ਕੀ ਕਰਾ ਲਿਆ ਡਿਵਾਈਡ, ਤਾਂ ਫਿਰ ਸਾਰੀ ਪ੍ਰੋਸੈਸ ਹੋਈ sin 2ω t ਅਪੋਨ ਕਿੰਨਾ ਬਣ ਗਿਆ 2। ਫਿਰ ਵਰਕ ਡਨ ਕਿਤੇ ਹੁੰਦਾ ਰਾਜੇ ਫੋਰਸ ਇਨਟੂ ਡਿਸਪਲੇਸਮੈਂਟ। ਠੀਕ ਹੈ ਜੀ, ਤੇ ਵਰਕ ਡਨ ਉਹਦੇ ਵੈਲਿਊ ਪੁੱਟ ਕਰਤੀ ਇੰਸਟੈਂਟੇਨੀਅਸ ਪਾਵਰ ਦੀ E0 I0 sin 2ω t/2 dt। ਰਾਜੀ ਟੋਟਲ ਵਰਕ ਡਨ ਕਰਨਾ ਹੈ ਤਾਂ ਦੋਨਾਂ ਦੇ ਕੀ ਕਰਦੇ ਆਪਾਂ ਇੰਟੀਗ੍ਰੇਸ਼ਨ E0 I0/2 ਬਾਹਰ, ਸਾਈਨ ਦਾ ਇੰਟੀਗ੍ਰੇਸ਼ਨ ਕਿੰਨਾ ਮਾਈਨਸ ਕੋਸ 2ω t/2ω 2ω ਬਾਹਰ ਕੱਢ ਲਿਆ। ਫਿਰ ਓਮੇਗਾ ਦੀ 2π/t ਲੋਅਰ ਲਿਮਟ ਅਪੋਨ ਹਾਇਰ ਲਿਮਟ ਅਪੋਨ ਲੋਅਰ ਲਿਮਟ ਕੋਸ 4π ਫਿਰ 1 ਤੇ ਕੋਸ 0 ਵੀ 1। ਤੇ ਤੁਹਾਡੇ ਕੋਲ ਇਹ 1 - 1 ਕਿੰਨਾ ਹੋ ਗਿਆ ਆਪਣੇ ਕੋਲ 0 ਹੋ ਗਿਆ। ਰਾਜੀ ਆ ਰਿਹਾ ਵਰਕ ਡਨ ਕਿਹਦੇ ਕੋਲ ਹੋ ਗਿਆ ਆਪਣੇ ਕੋਲ 0 ਤੇ ਪਾਵਰ ਕਿਹਦੇ ਕੋਲ ਹੁੰਦਾ ਵਰਕ ਅਪੋਨ ਟਾਈਮ ਤੇ ਪਾਵਰ ਦੀ ਵੈਲਿਊ ਕਿੰਨੀ ਆ ਗਈ 0। ਤੇ ਇਸ ਕੇਸ ਦੇ ਵਿੱਚ ਵੀ ਰਾਜੇ ਆਪਣੇ ਕੋਲ ਪਾਵਰ ਦੀ ਵੈਲਿਊ ਜਿਹੜੀ ਹੈ ਉਹ 0 ਆਈ ਹੈ ਰਾਜੇ। ਕਿਹੜੇ ਕੇਸ ਦੇ ਵਿੱਚ? ਕੈਪੈਸਿਟਰ ਦੇ ਕੇਸ ਦੇ ਵਿੱਚ। ਤੇ ਨੈਕਸਟ ਆਪਣੇ ਕੋਲ ਇੱਕ ਲਾਸਟ ਰਹਿ ਗਿਆ ਪਾਵਰ ਅਕਰੋਸ ਪਿਓਰ ਰਜਿਸਟਰ। ਪਾਵਰ ਅਕਰੋਸ ਪਿਓਰ ਰਜਿਸਟਰ ਸੇਮ ਉਮੀ P ਇੰਸਟੈਂਟੇਨੀਅਸ ਕੱਢਾਂਗੇ। P ਇੰਸਟੈਂਟੇਨੀਅਸ ਕਿਹਦੇ ਕੋਲ ਹੁੰਦਾ E × I। ਇਨ ਦਾ ਕੇਸ ਆਫ ਰਜਿਸਟਰ
आई पता कि देख लूँगा आई नॉट साइन ओमेगा टी, ई पता कि देख लूँगा ई नॉट साइन ओमेगा टी, ये दोनों वैल्यूज़ उपर पुट कर देंगे तो साइन साइन की हो जाऊगा साइन स्केयर, तो साइन स्केयर में पहले आप तुहानूं पता इंटीग्रेशन करनी है तो साइन स्केयर में पहले आप फार्मूले च कन्वर्ट करना पैना 1 माइनस कोस 2 ओमेगा टी अपॉन 2। फिर वही वर्क डन इंस्टेनियस पावर और पुट किया, फिर अपने टोटल वर्क डन करने लिए आप इंटीग्रेशन करते हैं, 2 बाहर कर लिया 1 माइनस कोस 2 ओमेगा टी, 1 आ रहा है कोस 2 ओमेगा टी आ रहा है, 1 का इंटीग्रेशन टी हो गया, कोस का इंटीग्रेशन साइन 2 ओमेगा टी अपॉन 2 ओमेगा, फिर अपर लिमिट माइनस लोअर लिमिट और भी 2 ओमेगा की वैल्यू पुट करती 2 पाई अपॉन टी, अपर लिमिट माइनस लोअर लिमिट, आ चीज़ सारी जीरो होगी। तो उरे वर्क आया थोड़े को ई नॉट आई नॉट टी अपॉन 2 राजी, तो पावर कितने को होंगी है वर्क अपॉन टाइम, तो वर्क का फार्मूला ई नॉट आई नॉट टी अपॉन 2, टी ना टी की हो जाएगा कैंसल, तो ई नॉट अपॉन रूट 2 आई नॉट अपॉन रूट 2, मैं 2 लिख सकता, ई नॉट अपॉन रूट 2 तुम्हें पता हो ई आर एम एस, आई नॉट अपॉन रूट 2 की होंगे आई आर एम एस। तो इस केस के अक्रॉस प्योर रजिस्टर केस के पावर जी है वो कि देखो लाई ई आर एम एस इंटू आई आर एम एस। तो राजे अपने अज का जो टॉपिक से अपने ये स्टडी किया कि पावर अक्रॉस प्योर इंडक्टर गल करिए, पावर अक्रॉस प्योर कैपेसिटर गल करिए, तो पावर अक्रॉस प्योर रजिस्टर गल करिए तो किन्ने निकलती है। पैटर्न वही है कि पहला पी इंस्टेटेनियस करना पैना क्योंकि ये करंट एंड वोल्टेज वैरी करते हैं, ई आई होंगे, ई तो आई तुम अकॉर्डिंग टू अपने को इंडक्टर, अकॉर्डिंग टू कैपेसिटर, अकॉर्डिंग टू रजिस्टर लेना, बस फिर उसकी वैल्यू पुट कर देनी है, फिर डी डब्ल्यू, फिर टोटल वर्क डन। इंटीग्रेशन राजे जी एवरेज मीन वैल्यू ऑफ अल्टरनेटिंग करंट तो चलती आ रही है वही यूज़ हो रही है, साइन द इंटीग्रेशन कोस द इंटीग्रेशन, फिर अपर लिमिट लोअर लिमिट वर्क डन निकल जूगा तो पावर कितने निकलूगा वर्क अपॉन टाइम। ये सीगे तुहाडे अज दे 3 आर्टिकल, बहुत सिंपल आर्टिकल्स ने, बस तुहाडे कोल ई ते आई ध्यान रखना हो, डेरिवेशन सिंपल है जी, ठीक है जी। फिर नैक्सट आपां पढ़ांगे तिन्नां दा अल्टरनेटिंग करंट अक्रॉस जो पास कर रहा आर एस सी सर्किट दे विच उहदी एवरेज पावर कितनी होगी।